की जांच है। फोटो हनी दी बनी है, हनी दिया आ रही ना लकड़ कटन। लो जी फाइनल हो गया, हुण आपां इत्थे बनावांगे सेट ही कि प्रेस टेबल। प्रेस टेबल हाँ जी। गुड मॉर्निंग सारिआं नूं, सति श्री अकाल, की हाल चाल ने, वधिया हो सारे? आप तेरे क्या टेबल बना दे, बच्चे मिट्टी नहीं खाई दी मौं पै जांदे हन। मैं रहण दी वापस करी ले हुण करना है वापस, कहिंदे ना समान सारा लै आंदा इत्थे, हुण आंदे मैं कुछ करना नहीं। आ इधर असीं प्लाई बोर्ड सन मिका लिआंदा प्रेस टेबल बनाउण वास्ते, हुण कहिंदे मैं बनाउणा नहीं आ समान वापस कर रही हूँ, अगले ने करना करना। ਆਰੇ ਬਾਰ ਦੇ ਬੋਰਡ ਨੂੰ ਚੀਰ ਪਾ, ਮੈਂ ਕਿ ਚੀਰ, ਤੁਹਾਨੂੰ ਪਤਾ ਕਿ ਮੈਂ ਲੱਕੜ ਦਾ ਕੰਮ ਕਰਦੀ। ਕਾਨ ਨਾ ਮਰਵਾਣ ਦੇ ਹੱਥ ਪੈਰ ਤੇ ਫੋਟੋ ਹਣੀ ਦੀ ਬਣੀ ਹੈ, ਹਣੀ ਦੇ ਆ ਰਹੀ ਨੇ ਲੱਕੜ ਕੱਟਣ। बहुत उड़न दिया ही अंदर जाके बैठा अंदर में एक मामा, मैं भी एक ना की कर दे मकाम दी जगह सीखनी आज, मैं भी ता देखना। मिस्त्री साहब आ गए ने, होना है हाथ नंबर वाली आ रही। हाँ जी प्रेस टेबल बन गई, कितना का टाइम लगना होर है, उन्हें थोड़ी बन जाना है। थोड़ा टाइम लगना है, मैं तो करी जाने, मैं बनावा ना, मैं मिनट की खेड आ बना देना, इन्नी जल्दी मैं बना देना। लो इधर यही कर दिता, नहीं ठीक है, ठीक है, बहुत वधिया, इन्ना क तो चाहिदा। हैगी जात है। अबे सब
ਕਿਥੇ ਲਿਆਂਦਾ ਸਾਬਣ ਤੇ ਸਾਬਣ ਹੀ ਆ ਹੋਰ ਕੀ ਹੈ ਸਾਬਣ ਵੀ ਪੀਚ ਲੱਗਦੇ ਚਾਹ ਬਣਾਉਣੀ ਘੁੱਟ ਯਾਰ ਹੁਣ ਨਹੀਂ ਮਿਲਣੀ ਕੰਮ ਕਰੋ ਪਹਿਲਾਂ ਤੇ ਚਾਹ ਬੁਲਾ ਦੋ ਦੋ ਰਹਿਣ ਦੋ ਉਲਟ ਸਿਸਟਮ ਹੋ ਜੂ ਹੇਠਾਂ ਪਾ ਲਾ ਤੇ ਇਹਦੇ ਸਿਕਸਰ ਖਿੱਚਣਾ ਥੋੜ੍ਹਾ ਆਸਾਨ ਰਹਿੰਦਾ ਉਹਦਾ ਪਾਵੇ ਵੀ ਲੱਗਦੇ ਆ ਪਰ ਆਪਾਂ ਸਿਕਸਰ ਹੀ ਲਾਏ ਇਹਦਾ ਢਾਂਚਾ ਆਪਣਾ ਰੈਡੀ ਹੋ ਗਿਆ ਵਾ ਅਤੇ ਦੋ ਦਰਾਜ਼ ਆ ਉੱਪਰ ਹੇਠਾਂ ਤਿੰਨ ਪੱਲੇ ਨੇ ਦੋ ਦਰਾਜ਼ ਨੇ ਉੱਪਰ ਅਤੇ ਹੇਠਾਂ ਆਪਾਂ ਲਾ ਤੇ ਸਿਕਸਰ ਦੇਖੋ ਆਹ ਸਰਮੈਕੇ ਦਾ ਕਲਰ ਆ ਜੀ ਦੋ ਸ਼ੀਟਾਂ ਆਪਾਂ ਲਿਆਂਦੀਆਂ ਵੁਡਨ ਦੇ ਵਿੱਚ ਬਾਕੀ ਖਾਵਾਂਗੇ ਤਾਂ ਫਿਰ ਤੁਹਾਨੂੰ ਦਿਖਾਵਾਂਗੇ ਤਾਂ ਆਪਣਾ ਟੇਬਲ ਰੈਡੀ ਹੁਣ ਲਾਈਟ ਹੋ ਗਈ ਬੰਦ ਅਤੇ ਹੁਣ ਆਪਾਂ ਸਨਮੈਕਾ ਨੂੰ ਲਾਵਾਂਗੇ ਜਾਓ ਆਪਾਂ ਦੋ ਉੱਪਰ ਦਰਾਜ਼ ਪਾ ਤੇ ਇੱਕ ਆ ਇੱਕ ਆ ਇੱਕ ਪੱਲਾ ਇੱਥੇ ਲੱਗੇਗਾ ਦੋ ਪੱਲੇ ਇੱਧਰ ਲੱਗੇਗੇ ਇਹ 'ਚ ਪਾਰਟੀਸ਼ਨ ਕਰਾਂਗੇ ਇੱਕ ਅਤੇ ਇੱਕ ਐਸਰ ਪਾ ਦਾਂਗੇ ਸੈਲਫ ਜਦੋਂ ਫੁੱਲ ਰੈਡੀ ਹੋਏਗਾ ਤੁਹਾਨੂੰ ਪੂਰਾ ਦਿਖਾਵਾਂਗੇ ਕਬਜ਼ੇ ਨੂੰ ਹਾਈਡ੍ਰੋਲਿਕ ਲਾਵਾਂਗੇ ਆਪਾਂ ਅਤੇ ਘਰ ਬਣਾਉਣਾ ਥੋੜ੍ਹਾ ਸਸਤਾ ਪੈਂਦਾ ਰੈਡੀਮੇਡ ਥੋੜ੍ਹਾ ਮਹਿੰਗਾ ਪੈਂਦਾ ਜਾਂ ਥੋੜ੍ਹਾ ਸਮਾਨ ਆ ਲਿਪਿੰਗ ਆ ਟੱਕਰ ਟੇਪ ਲੱਗਣੀ ਆ ਪੌਣੀ ਇੰਚੀ ਦੀ ਆ ਡੇਢ ਇੰਚੀ ਦੀ ਆ ਬਫਰ ਨੇ ਆ ਫੈਵੀਕੋਲ ਆ ਆ ਹੈਂਡਲ ਆ ਆ ਟੇਪ ਆਪਾਂ ਇੱਥੇ ਲਾਉਣੀ ਆ ਟੱਕਰ ਦੇ ਉੱਤੇ ਇਹਦੇ ਉੱਪਰ ਇਹਨਾਂ ਦੇ ਉੱਤੇ ਆ ਜਿਹੜੀ ਟੇਪ ਆ ਚੌੜੀ ਕਬਜ਼ੇ ਨੇ ਇਹਨਾਂ ਵਿੱਚ ਤਿੰਨ ਨੰਬਰ ਹੁੰਦੇ ਆ ਏ ਬੀ ਸੀ ਕੁਝ ਲੋਕ ਮੈਨੂੰ ਕਹਿ ਦਿੰਦੇ ਆ ਜੀਰੋ ਨੰਬਰ ਅੱਠ ਨੰਬਰ ਅਤੇ ਪੰਦਰਾਂ ਨੰਬਰ ਅਤੇ ਏ ਬੀ ਸੀ ਵੀ ਕਹਿ ਦਿੰਦੇ ਆ ਇਹ ਹੈਗੇ ਨੇ ਕਬਜ਼ੇ ਹਾਈਡ੍ਰੋਲਿਕ ਇਸ ਵਲੋਗ ਦਾ ਐਂਡ ਇੱਥੇ ਤੱਕ ਕਰਦੇ ਹਾਂ ਕਿਉਂਕਿ ਲਾਈਟ ਹੈਗੀ ਬੰਦ ਅਤੇ ਲਾਈਟ ਕਰਕੇ ਉਹਦੇ ਦਰਵਾਜ਼ੇ ਦਰੂਜੇ ਵੱਢਣੇ ਅਜੇ ਅਤੇ ਉਹ ਲਾਈਟ ਆਏਗੀ ਅਤੇ ਫਿਰ ਗੱਲ ਬਣੇਗੀ ਚਲੋ ਫਿਰ ਤੁਹਾਨੂੰ ਤਿਆਰ ਕਰਕੇ ਨੈਕਸਟ ਵਲੋਗ 'ਚ ਖਾਵਾਂਗੇ ਪ੍ਰੈਸ ਟੇਬਲ ਤਦ ਤੱਕ ਲਈ ਜੁੜੇ ਰਹੋ ਸਾਡੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਬੈਲ ਆਈਕਨ ਦਬਾਇਓ ਅਤੇ ਸੋਹਣੇ ਵਲੋਗ ਦੇ ਨਾਲ